Good morning, everyone. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਪਪੀਤੀ ਚਾਹ ਹੋ ਗਈ ਰੈਡੀ ਮਿੱਤਰੋ। ਫਿਰ ਬਾਰਿਸ਼ ਬਹੁਤ ਹੋਈ ਸੀਗੀ ਤੇ ਆਪਣੇ ਟਰੈਕਟਰ ਹੋ ਗਏ ਸਟਕ। ਬੜਾ ਜ਼ੋਰ ਲਵਾਇਆ ਮੁੰਡਾ ਨੇ ਟਰੈਕਟਰ ਨੂੰ। ਪਿੱਛੇ ਟਰਾਲੀ ਰਹਿ ਗਈ, ਫਿਰ ਟਰਾਲੀ ਨੂੰ ਚੈਨ ਪਾਈ, ਖਿੱਚਿਆ। ਪਤਾ ਨਹੀਂ ਪਤੰਦਰ ਕੀ ਕਰਦੇ ਰਹਿੰਦੇ ਆ। ਸਵੇਰੇ ਸਵੇਰੇ ਬਸ ਕੰਮ ਅੱਜ ਖਰਾਬ ਕਰਤਾ। ਬਾਰਿਸ਼ ਬਹੁਤ ਹੋਈ ਸੀਗੀ ਤੇ ਦੇਖਦਿਆਂ ਲੈ ਗਿਆ ਸੁਰਾਂ ਲੇਗਾ ਖਿੱਚ ਕੇ। ਬੜੀ ਕੋਸ਼ਿਸ਼ ਕੀਤੀ, ਪਹਿਲਾਂ ਇੱਕ ਟਰੈਕਟਰ ਮੰਗਾਇਆ, ਫਿਰ ਦੋ ਮੰਗਾਏ। ਨਹੀਂ ਗੱਲ ਬਣੀ ਮਿੱਤਰੋ। ਦੇਖਦੇ ਹਾਂ ਕੀ ਬਣਦਾ। ਖਿੱਚੀ ਜਾਂਦੇ ਆ ਜੀ। ਮੈਂ ਜਾਣਾ ਸੀਗਾ ਬਾਹਰ ਕਿਤੇ ਤੇ ਮਿੱਤਰਾਂ ਨੇ ਕੰਮ ਕਰ ਲਿਆ ਡਾਉਨ ਟਰਾਲੀ ਦੇ ਪਿੱਛੇ। ਦੇਖਦੇ ਕੀ ਚੱਲੀ ਜਾਂਦਾ। ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ, ਫੀਲਡ ਹੋ ਗਿਆ ਸੀ ਪੂਰਾ ਖਰਾਬ ਤੇ ਟਰੈਕਟਰ ਕੋਈ ਬਾਹਰ ਨਹੀਂ ਜਾ ਰਿਹਾ ਸੀਗਾ। ਚਾਰੇ ਦੇ ਚਾਰੇ ਟਰੈਕਟਰ ਲਾਏ, ਪੈਪ ਪਾਇਆ, ਫਿਰ